ਹੁਣ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਬਣਿਆ ਪ੍ਰਾਈਵੇਟ ਸਕੂਲ। ਇਸ ਸਕੂਲ ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਨੂੰ ਨਾ ਤਾਂ ਕਿਤਾਬਾਂ ਕਾਪੀਆਂ ਖਰੀਦਣ ਦੀ ਜ਼ਰੂਰਤ ਹੈ ਤੇ ਨਾ ਹੀ ਬਸਤੇ ਦਾ ਬੋਝ ਚੁੱਕਣ ਦੀ। ਇਸ ਸਕੂਲ ਵਿੱਚ ਪੜ੍ਹਨ ਵਾਲੇ ਬੱਚੇ ਅਤੇ ਅਧਿਆਪਕ ਹਾਈਟੈਕ ਨੇ। ਇੱਥੇ ਪੜ੍ਹਾਈ ਲਿਖਾਈ ਦੇ ਲਈ ਕਿਤਾਬਾਂ ਕਾਪੀਆਂ ਲਈ ਨਹੀਂ ਬਲਕਿ ਟੈਬ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਸਕੂਲ ਨੂੰ ਆਧੁਨਿਕ ਬਣਾਇਆ ਗਿਆ ਹੈ ਅਮਰੀਕਾ ਦੀ ਇੱਕ ਸੰਸਥਾ ਨੇ। ਪਿੰਡ ਹਰਚੋਵਾਲ ਨਾਮ ਦੇ ਇਸ ਸਿੱਖ ਹੈਰੀਟੇਜ ਸਕੂਲ ਵਿੱਚ ਤੀਸਰੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਦੇ ਵਿਦਿਆਰਥੀ ਟੈਬ ਜ਼ਰੀਏ ਸਿੱਖਿਆ ਹਾਸਲ ਕਰਦੇ ਨੇ। ਇਸ ਦੀ ਸ਼ੁਰੂਆਤ ਮੈਥ ਦੇ ਵਿਸ਼ੇ ਤੋਂ ਕੀਤੀ ਗਈ। ਇਸ ਪ੍ਰੋਜੈਕਟ ਦੇ ਟੈਕਨੀਕਲ ਮੈਨੇਜਰ ਰਾਜਵੰਤ ਕੌਰ ਦਾ ਕਹਿਣਾ ਹੈ ਕਿ ਇਸ ਸੰਸਥਾ ਵੱਲੋਂ ਪੰਜਾਬ ਦੇ 2 ਸਕੂਲਾਂ ਵਿੱਚ ਵਿਦਿਆਰਥੀਆਂ ਨੂੰ ਬੈਗ ਮੁਕਤ ਕਰਨ ਦੀ ਮੁਹਿੰਮ ਚਲਾਈ ਗਈ ਅਤੇ ਛੇਤੀ ਹੀ ਇਹ ਪੰਜਾਬ ਦੇ ਹੋਰਾਂ ਸਕੂਲਾਂ ਵਿੱਚ ਵੀ ਦੇਖਣ ਨੂੰ ਮਿਲੇਗੀ। ਉੱਧਰ ਸਕੂਲ ਦੇ ਬੱਚਿਆਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ। ਟੈਬਲੇਟ 'ਤੇ ਪੜ੍ਹਦਾ, ਮੈਨੂੰ ਬੁੱਕ ਨਾਲੋਂ ਚੰਗਾ ਲੱਗਦਾ ਟੈਬਲੇਟ 'ਤੇ ਪੜ੍ਹਨਾ। ਅਸੀਂ ਟੈਬਲੇਟ 'ਤੇ ਮੈਥ ਪੜ੍ਹਦੇ ਹਾਂ ਕਿ ਦੂਸਰੇ ਸਬਜੈਕਟ ਵੀ ਇੱਥੇ ਆਉਣੇ ਚਾਹੀਦੇ ਨੇ। ਹਾਂ, ਬਾਕੀ ਵੀ ਸਬਜੈਕਟ ਆਉਣੇ ਚਾਹੀਦੇ ਇਸਮੇ, ਬਾਕੀ ਵੀ ਨੌਲੇਜ ਵੀ ਆਉਣੀ ਚਾਹੀਦੀ। ਜ਼ਰੂਰੀ ਕਿ ਮੈਥ ਵੀ ਨਹੀਂ ਆਉਣਾ ਚਾਹੀਦਾ, ਬਾਕੀ ਵੀ ਆਉਣੇ ਚਾਹੀਦੇ। ਮੈਨੂੰ ਬੜੀ ਖੁਸ਼ੀ ਮੈਂ ਟੈਬਲੇਟ 'ਤੇ ਕੰਮ ਕਰਨ ਲਿਆ ਵਾਂ। ਮੈਂ ਇਹ ਵੀ ਚਾਹੁੰਦਾ ਮੈਨੂੰ ਹੋਰ ਸਬਜੈਕਟ ਜਿੰਨੇ ਵੀ ਆ ਉਹ ਵੀ ਟੈਬਲੇਟ 'ਤੇ ਕੰਮ ਕਰਨ ਵਾਸਤੇ ਮਿਲਣ। ਮੈਂ 2 ਸਾਲ ਤੋਂ ਇੱਥੇ ਪੜ੍ਹਦਾ, ਮੈਨੂੰ ਬੜਾ ਚੰਗਾ ਲੱਗਦਾ ਹੈ। ਬਹੁਤ ਵਧੀਆ ਰਿਜ਼ਲਟ ਮਿਲਿਆ ਆ ਸਟੂਡੈਂਟਸ ਦਾ। ਇਹੀ ਆ ਕਿ ਲਾਸਟ ਈਅਰ ਤੋਂ ਸਟਾਰਟ ਹੋਇਆ, ਥੋੜ੍ਹਾ ਸਾਨੂੰ ਲੈਕ ਆਫ ਕੰਟੈਂਟ ਵੀ ਸੀਗਾ, ਥੋੜ੍ਹਾ ਮਤਲਬ ਜਿੰਨਾ ਵੀ ਸੀ ਜੋ ਸਭ ਕੁਝ ਸੀ ਟੈਬਲੇਟ 'ਤੇ, ਕਾਫੀ ਸਾਨੂੰ ਪ੍ਰੋਬਲਮਸ ਆਈਆਂ ਲਾਸਟ ਈਅਰ। ਯੂ ਨੋ ਕਿ ਰੂਰਲ ਏਰੀਆ ਦਾ ਬਹੁਤ ਸਾਰੀਆਂ ਪ੍ਰੋਬਲਮਸ ਸੀ ਲਾਈਕ ਇੰਟਰਨੈਟ ਐਂਡ ਸੋਨ। ਤੋ ਸਾਨੂੰ ਮਤਲਬ ਬਹੁਤ ਵਧੀਆ ਜਿੰਨਾ ਵੀ ਸੀ ਸਿਲੇਬਸ ਉਹਦੇ ਅਕੋਰਡਿੰਗ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਸਭ ਕੁਛ ਦਾ। ਅੱਗੇ ਫਰਦਰ ਇਹੀ ਪਲੈਨ ਆ ਕਿ ਪੰਜਾਬ ਦੇ ਵਿੱਚ ਅਜੇ ਟੈਬਲੇਟ 2 ਸਕੂਲ ਦੇ ਵਿੱਚ ਹੈ, ਇੱਕ ਅੰਮ੍ਰਿਤਸਰ ਜ਼ਿਲ੍ਹੇ 'ਚ, ਇੱਕ ਗੁਰਦਾਸਪੁਰ ਜ਼ਿਲ੍ਹੇ 'ਚ ਆ। ਹੁਣ ਇਸ ਸਾਲ ਦਾ ਪਲੈਨਿੰਗ ਇਹ ਆ USA ਦੀ ਕੰਪਨੀ ਦਾ ਕਿ 10 ਸਕੂਲ ਇਸ ਸਾਲ ਦੇ ਵਿੱਚ ਹੋਰ ਤਿਆਰ ਕਰਨੇ। ਇਹ ਪ੍ਰੋਜੈਕਟ ਜਿਹੜਾ ਬਿਲਕੁਲ ਰੂਰਲ ਏਰੀਆ ਵਿੱਚ ਬੜਾ ਡਿਫਰੈਂਟ ਚੀਜ਼ ਹੈਗੀ ਆ ਕਿ ਬੱਚੇ ਜਿਹੜੇ ਅੱਜ ਜਿਹੜੀ ਟੈਕਨੋਲੋਜੀ ਦਾ ਯੂਜ਼ ਕਰਕੇ ਅਪਡੇਟਡ ਅਤੇ ਇਸ ਚੀਜ਼ ਨੂੰ ਵਰਤ ਰਹੇ ਆ। ਜਿਵੇਂ ਮੈਥ ਅਸੀਂ 3rd 4th 5th ਤੋਂ ਇਹਦੇ ਉੱਤੇ ਕਰਵਾ ਰਹੇ ਹਾਂ ਟੈਬਲੇਟ ਉੱਤੇ, ਜਿਵੇਂ ਅਸੀਂ ਆਮ ਰੂਟੀਨ 'ਚ ਦੇਖਦੇ ਹਾਂ ਕਿ ਮੈਥ 'ਚੋਂ ਬੱਚੇ ਬਹੁਤ ਮਾਰ ਖਾਂਦੇ ਨੇ। ਮੈਜੋਰਿਟੀ ਕੇਸਿਸ ਵਿੱਚ ਅਸੀਂ ਦੇਖੀਦਾ ਕਿ ਬੱਚੇ ਨਾ 10ਵੀਂ ਤੱਕ ਮੈਥ ਮਸਾਂ ਵਰਤਦੇ, ਉਸ ਤੋਂ ਬਾਅਦ ਛੱਡ ਦਿੰਦੇ ਆ। ਉਹਦਾ ਰੀਜ਼ਨ ਇਹ ਹੁੰਦਾ ਕਿ ਮੈਥ ਇੱਕ ਬਹੁਤ ਪ੍ਰੈਕਟਿਸ ਡਿਮਾਂਡ ਕਰਦਾ ਹੈਗਾ ਅਤੇ ਬੱਚਿਆਂ ਨੂੰ ਇੰਨਾ ਮੌਕਾ ਨਹੀਂ ਮਿਲ ਪਾਉਂਦਾ ਕਿ ਉਹ ਇੰਨੀ ਪ੍ਰੈਕਟਿਸ ਕਰ ਸਕਣ, ਮੈਥ ਵਿੱਚ ਪਰਫੈਕਟ ਬਣ ਸਕਣ। ਸੋ ਇੱਕ ਨਵਾਂ ਹੀ ਪ੍ਰੋਜੈਕਟ ਸਾਨੂੰ ਜਿਹੜਾ ਵਾ ਇਹ ਮਿਲਿਆ ਹੈਗਾ ਕਿ ਜਿਹਦੇ ਵਿੱਚ ਬੱਚਿਆਂ ਨੂੰ ਮੈਕਸੀਮਮ ਟਾਈਮ ਮਿਲਦਾ ਹੈਗਾ ਅਤੇ ਉਹ ਆਪਣੀ ਮੈਥ ਵਿੱਚ ਵਰਕ ਕਰ ਸਕਣ। ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਕਿਤੇ ਵੀ ਜੁੜੋ। ਆਪਾਂ ਮਿਲਾਂਗੇ ਫੇਸਬੁੱਕ ਤੇ, ਅਸੀਂ ਦਿਖਾਂਗੇ ਯੂਟਿਊਬ ਤੇ, ਸਾਨੂੰ ਫੋਲੋ ਕਰੋ ਟਵਿੱਟਰ ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।